मेरी पेशा I'm a doctor and ਦਾਦੀ ਮਾਂ ਕਹਿੰਦੇ ਹੁੰਦੇ ਸੀ ਕਿ ਤੂੰ ਡਾਕਟਰੀ ਨਹੀਂ ਛੱਡਣੀ. First oath of being a doctor is seva. And in the Sikh community, sadi, from the beginning of our religion, it was always about seva. Politician bade ne, but jo politics if they bring jo ek navi awaaz leke aande ne as a doctor di taur par is important. ਆਪਾਂ California ਨੂੰ fourth largest economy ਤੇ ਕਹਿ ਸਕਦੇ ਹਾਂ, but when you look at the healthcare problems, ਉਹ still ਹੈਗੀ ਹੈ big time. ਤੇ ਮੈਨੂੰ ਪਤਾ ਨਹੀਂ ਸੀ ਉਸ ਟਾਈਮ ਤੇ ਕਿ ਮੇਰੇ ਹੀ ਇਲਾਕੇ 'ਚ out of all the country we had most Medicaid patients. ਤੇ ਉਸ moment ਤੇ ਜੋ congressman ਸੀ, he voted to cut Medicaid of anything. ਸੋ ਮੈਂ ਫਿਰ ਮੰਮੀ ਨੂੰ ਫੋਨ ਕੀਤਾ, ਮੰਮੀ ਹੁਣ ਫੋਨ ਆ ਰਹੇ ਨੇ ਕਾਂਗਰਸ ਜਾਣ ਲਈ, ਤੇ ਮੰਮੀ ਕਹਿੰਦੇ ਉੱਥੇ ਹੋਣਾ ਸੀ. ਮੈਂ ਵਾਸ ਲਾਈਕ ਹਾਊ ਡਿਡ ਯੂ ਨੋ, ਤੁਸੀਂ ਤਾਂ ਪੋਲਿਟਿਕਸ ਚਾਹੁੰਦੇ ਨਹੀਂ ਸੀ. ਮੰਮੀ ਕਹਿੰਦੇ ਜੋ ਤੂੰ ਮੰਮੀ ਦਾ ਵਾਅਦਾ ਨਿਭਾਇਆ ਸੀ, ਇਹ ਉਹ ਫਲ ਆ ਰਿਹਾ ਅੱਜ. ਦਲੀਪ ਸਾਣ ਤੋਂ ਬਾਅਦ we haven't had any Sikh member of Congress. 75 ਸਾਲ ਹੋ ਗਏ ਲਗਭਗ. ਆਫਟਰ 75 ਈਅਰ ਤੋਂ ਬਾਅਦ ਤੁਸੀਂ ਇਸ ਪਾਸੇ ਵੱਲ ਆ ਰਹੇ ਹੋ. ਯੈਸ. ਸਾਰੀ ਕਮਿਊਨਿਟੀ ਹੁਣ ਜਿਹੇ ਜੋ ਕਮਿਊਨਿਟੀ ਆ, ਹਿਸਪੈਨਿਕ ਲੋਕ ਨਹੀਂ, ਫਿਲੀਪੀਨੋ, ਉਹ ਮੈਨੂੰ ਦੇਖਦੇ ਨੇ ਕਿ ਇਹ ਸਾਡੀ ਡਾਕਟਰ ਆ. ਇਹੀ ਜੋ ਸੰਡੇ ਆਫਟਰਨੂਨ ਨੂੰ ਸਾਡੀ ਦੇਖਭਾਲ ਕਰਦੀ ਆ, ਇਹਨੂੰ ਹੀ ਅਸੀਂ ਭੇਜਣਾ ਹੈ ਕਾਂਗਰਸ. ਇੰਨੀ ਸਪੋਰਟ ਮਿਲ ਰਹੀ ਹੈ ਮੈਨੂੰ. ਐਜ ਏ ਕਾਂਗਰਸਮੈਨ, ਐਜ ਏ ਅਸੈਂਬਲੀ ਮੈਂਬਰ, ਅਕੋਰਡਿੰਗ ਟੂ ਇੰਡੀਆ ਦੀ ਰਾਜਨੀਤੀ ਮੁਤਾਬਕ ਕੀ ਹੁੰਦਾ ਜੀ? ਪਹਿਲਾਂ ਤਾਂ first more than anything is making sure ਸਾਡੀ community ਦੀ representation ਬਣੇ, ਕੋਈ ਆਵਾਜ਼ ਉਠਾਵੇ. ਕਿਉਂਕਿ there's a lot of discussions, but ਜਦੋਂ ਤੁਸੀਂ ਉਸ discussions ਤੁਹਾਡੀ ਆਵਾਜ਼ ਨਹੀਂ ਹੁੰਦੀ community ਦੀ, then you're left off the table. So most importantly is our community deserves representation. So that is I am so proud of my background of being Sikh American, so proud of my heritage. ਪੰਜਾਬੀ ਸਿੱਖ ਜਿੱਥੇ ਵੀ ਜਾਣ, ਉਹ ਆਪਣੀ ਕਾਮਯਾਬੀ ਨਾਲ ਲੈ ਕੇ ਚੱਲਦੇ ਆ. ਸਾਡੇ ਨਾਲ ਨੇ ਡਾਕਟਰ ਜਸਮੀਤ ਕੌਰ ਬੈਂਸ, ਜਿਨ੍ਹਾਂ ਨੇ ਅਮਰੀਕਾ ਦੀ ਧਰਤੀ ਦੇ ਉੱਤੇ ਉਹ ਝੰਡੇ ਗੱਡੇ ਜਿਹਨੇ ਅਜੇ ਤੱਕ ਗੱਡੇ ਨਹੀਂ ਸੀਗੇ. ਸੋ ਮੇਰੀ ਮੁਰਾਦ ਹੈ ਜਸਮੀਤ ਕੌਰ ਬੈਂਸ ਡਾਕਟਰ ਨੇ ਅਤੇ ਰਾਜਨੀਤੀ ਦੇ ਵਿੱਚ ਨੇ, ਪਹਿਲੇ ਸਿੱਖ ਵੂਮਨ ਨੇ ਜਿਹੜੇ ਅਸੈਂਬਲੀ ਮੈਂਬਰੀ ਤੱਕ ਪਹੁੰਚੇ, ਅਤੇ ਹੁਣ ਅੱਗੇ ਇਹਨਾਂ ਦੀ ਪਹੁੰਚ ਹੈ, ਇਹ ਜਾ ਰਹੇ ਨੇ ਫੈਡਰਲ ਦੇ ਵਿੱਚ ਕਾਂਗਰਸਮੈਨ ਦੀ ਇਲੈਕਸ਼ਨ ਲੜਨ ਜਾ ਰਹੇ ਨੇ. ਆਪਾਂ ਪੁੱਛਦੇ ਹਾਂ, ਅੱਜ ਫੰਕਸ਼ਨ ਦੇ ਵਿੱਚ ਪਹੁੰਚੇ ਨੇ. ਪਹਿਲੇ ਤੁਹਾਡਾ ਪੰਜਾਬੀ ਲੋਕ ਚੈਨਲ 'ਚ ਸਵਾਗਤ ਹੈ ਜੀ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਕੀ ਹਾਲ ਚਾਲ ਹੈ ਜੀ? ਬਹੁਤ ਚੰਗਾ. ਪਹਿਲੇ ਦੱਸੋ ਵੀ ਤੁਹਾਡੇ ਸਫ਼ਰ ਬਾਰੇ, ਪੋਲੀਟੀਸ਼ਨ ਦੇ ਵਿੱਚ ਆਉਣ ਦਾ ਤੁਸੀਂ ਮੇਨ ਰੀਜ਼ਨ ਕੀ ਮੰਨਦੇ ਹੋ? ਮੇਰੀ ਪੇਸ਼ਾ I'm a doctor and ਦਾਦੀ ਮਾਂ ਕਹਿੰਦੇ ਹੁੰਦੇ ਸੀ ਕਿ ਤੂੰ ਡਾਕਟਰੀ ਨਹੀਂ ਛੱਡਣੀ. First oath of being a doctor is seva. And in the Sikh community, sadi, from the beginning of our religion, it was always about seva. Jithe main kam kardi haan, uthe sare about 80-90% Medicaid patient ne. So they rely on government assisted Medicaid. Jis clinic mein kam kardi haan, it's in a very rural town, Delano, jithe I was raised. I did most of my schooling there in elementary school up. ਤੇ ਉੱਥੇ ਮੈਂ ਕੰਮ ਕਰਦੀ ਹਾਂ, ਅਤੇ ਉੱਥੋਂ ਦਾ ਜਿਹੜਾ ਇਲਾਕਾ ਆ, ਇਟਸ ਮੋਸਟਲੀ ਹਿਸਪੈਨਿਕ, ਫਿਲੀਪੀਨੋ ਐਂਡ ਸਾਡੇ ਪੰਜਾਬੀ ਲੋਕ ਵੀ ਬੜੇ ਨੇ ਸੈਂਟਰਲ ਵੈਲੀ ਕੈਲੀਫੋਰਨੀਆ ਦੇ ਵਿੱਚ. ਅਤੇ ਐਜ਼ ਅ ਡਾਕਟਰ ਸੇਵਾ ਕਰਦੀ ਕਰਦੀ ਕੋਵਿਡ ਆਇਆ ਸੀ, ਐਂਡ ਸੀਇੰਗ ਜੋ ਹਾਲਾਤ ਸੀਗੇ ਦੁਨੀਆ ਦੀ ਐਂਡ ਆਫ ਦ ਸੈਂਟਰਲ ਵੈਲੀ, ਮੇਰੀ ਜੋ ਕਮਿਊਨਿਟੀ ਆ, they said, Dr. Bains, we need a doctor in office. Politician bade ne, but jo politics
ਸਾਨੂੰ if they ਚਾਹੀਦੀ ਆ bring ਜੋ ਇੱਕ ਨਵੀਂ ਆਵਾਜ਼ ਲੈ ਕੇ ਆਉਂਦੇ ਨੇ as a doctor ਦੀ ਤੌਰ ਪਰ is important, especially right now ਜੋ health care ਦੀ services in this country, ਆਪਾਂ ਕੈਲੀਫੋਰਨੀਆ ਨੂੰ 4th largest economy ਤੇ ਕਹਿ ਸਕਦੇ ਹਾਂ, but when you look at the healthcare problems, ਉਹ ਸਟਿਲ ਹੈਗੀਆਂ ਨੇ big time. ਸਾਡੀ ਕਮਿਊਨਿਟੀ ਦੇ ਦੇਖ ਲਓ, ਡਾਇਬੀਟੀਜ਼, ਹਾਈ ਬਲੱਡ ਪ੍ਰੈਸ਼ਰ, ਸਾਰੇ ਆਪਣੇ ਹੈਲਥ ਕੇਅਰ ਨੂੰ ਨੈਗਲੈਕਟ ਕਰਦੇ ਨੇ ਕਿਉਂਕਿ ਸਾਰੇ ਕੰਮ ਕਰਦੇ ਨੇ ਜੇ ਤੁਹਾਨੂੰ ਲੱਗਦਾ ਵੀ ਮੈਡੀਕਲ ਦੀ ਇੱਡੀ ਲੋੜ ਹੈ, ਫਿਰ ਤੁਸੀਂ ਡਾਕਟਰੀ ਪੇਸ਼ਾ ਤੇ ਰਾਜਨੀਤੀ ਦੋਨਾਂ ਨੂੰ ਪੈਰਲਲ ਕਿਵੇਂ ਲੈ ਕੇ ਚੱਲਦੇ? ਇਹ ਇੱਕ ਵਾਅਦਾ ਸੀ ਮੰਮੀ ਨੇ ਮੇਰੇ ਨਾਲ ਬਣਾਇਆ ਸੀ ਜਦ ਮੈਂ ਪਹਿਲੀ ਵਾਰ ਪੋਲੀਟਿਕਸ ਆਉਣ ਲੱਗੀ ਸੀ। ਮੰਮੀ ਕਹਿੰਦੇ ਤੂੰ ਡਾਕਟਰੀ ਨਹੀਂ ਛੱਡਣੀ, ਇਹ ਮੇਰਾ ਵਾਅਦਾ ਤੂੰ ਕਰਨੀ। ਤੇ it was hard ਕਿਉਂਕਿ Monday through Thursday ਮੈਂ ਇੱਥੇ ਸੈਕਰਾਮੈਂਟੋ ਹੁੰਦੀ ਸੀ, ਪਰ ਮੰਮੀ ਦਾ ਵਾਅਦਾ ਮੈਂ ਉਹ ਭੁੱਲਿਆ ਨਹੀਂ ਸੀ। ਮੈਂ ਮੰਮੀ ਨਾਲ ਵਾਅਦਾ ਕੀਤਾ ਸੀ ਕਿ I'm going to continue working। ਤੇ ਮੈਨੂੰ ਪਤਾ ਨਹੀਂ ਸੀ ਉਸ ਟਾਈਮ ਤੇ ਕਿ ਮੇਰੇ ਹੀ ਇਲਾਕੇ 'ਚ out of all the country we had most Medicaid patients। ਤੇ ਉਸ ਮੋਮੈਂਟ ਤੇ ਜੋ ਕਾਂਗਰਸਮੈਨ ਸੀ he voted to cut Medicaid of anything। ਸੋ ਮੈਂ ਫਿਰ ਮੰਮੀ ਨੂੰ ਫੋਨ ਕੀਤਾ, ਮੰਮੀ ਹੁਣ ਫੋਨ ਆ ਰਹੇ ਨੇ ਕਾਂਗਰਸ ਜਾਣ ਲਈ, ਤੇ ਮੰਮੀ ਕਹਿੰਦੇ ਉੱਥੇ ਹੋਣਾ ਸੀ। ਮੈਂ was like how did you know? ਤੁਸੀਂ ਤਾਂ ਪੋਲੀਟਿਕਸ ਚਾਹੁੰਦੇ ਨਹੀਂ ਸੀ। ਮੰਮੀ ਕਹਿੰਦੇ ਜੋ ਤੂੰ ਮੰਮੀ ਦਾ ਵਾਅਦਾ ਨਿਭਾਇਆ ਸੀ ਇਹ ਉਹ ਫਲ ਆ ਰਿਹਾ ਅੱਜ। ਅੱਛਾ, ਤੁਸੀਂ ਹੁਣ ਜਦੋਂ ਅਸੈਂਬਲੀ 'ਚ ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ, ਕਿਸ ਤਰ੍ਹਾਂ ਸੋਚਦੇ ਹੋ ਵੀ ਪੰਜਾਬੀ ਭਾਈਚਾਰੇ ਖਾਸ ਕਰਕੇ ਹੋਲ ਅਮਰੀਕਨਸ ਜਿਹੜੇ ਇੰਡੀਅਨਸ ਨੇ ਉਹਨਾਂ ਵੱਲੋਂ ਤੁਹਾਨੂੰ ਜੋ ਪਿਆਰ ਦਿੱਤਾ ਜਾ ਰਿਹਾ, ਤੇ ਖਾਸ ਕਰਕੇ ਆਪਣੇ ਭਾਈਚਾਰੇ ਨਾਲ ਤੁਸੀਂ ਖੜ ਵੀ ਜਾਂਦੇ ਹੋ? 3 ਬਿੱਲ ਜਦੋਂ ਆਏ ਤੁਸੀਂ ਉਹਨਾਂ ਦੇ ਹੱਕ 'ਚ ਖੜੇ, ਤੇ ਹੁਣ ਤੁਸੀਂ ਜਾਣ ਜਾ ਰਹੇ ਹੋ ਫੈਡਰਲ ਦੇ ਕਾਂਗਰਸਮੈਨ ਦੇ। ਕਾਂਗਰਸਮੈਨ ਦਾ ਜਿਹੜਾ ਤੁਹਾਡੀਆਂ ਮੇਨ ਜਿਹੜੇ ਮੋਟਿਵਸ ਨੇ ਹੈ ਨਾ, ਮਿਸ਼ਨ ਕੀ ਹੈ ਵੀ ਕਿਹੜੇ ਕੰਮ ਨੇ ਜ਼ਰੂਰੀ ਕਰਨ ਵਾਲੇ? ਇੱਕ ਤਾਂ ਜਦੋਂ ਮੈਂ ਪਹਿਲੀ ਵਾਰ ਇਲੈਕਟ ਹੋਈ ਸੀ ਤੇ ਹੁਣ 1984 ਦੀ ਨਸਲ ਖੁਸ਼ੀ ਦੇ ਬਾਰੇ ਜੋ ਮਤਾ ਸੀ ਮੈਂ ਪਾਸ ਕਰਾ ਲਈ ਸੀ, ਬੋਥ ਸੈਨੇਟ ਤੇ ਅਸੈਂਬਲੀ 'ਚ ਦੋਨੋਂ 'ਚ ਪਾਸ ਕਰਾ ਲਈ ਸੀ। And AJR, it was AJR too, but we need recognition on the federal level now। Sadiq, and oh, sirf udhar nahi banna ya when we have representation। Hun Dalip San to baad we haven't had any Sikh member of Congress। 75 ਸਾਲ ਹੋ ਗਏ ਲਗਭਗ, ਆਫਟਰ 75 ਈਅਰ ਤੋਂ ਬਾਅਦ ਤੁਸੀਂ ਇਸ ਪਾਸੇ ਵੱਲ ਆ ਰਹੇ ਹੋ। ਇੱਕ ਖਾਸ ਕਰਕੇ ਵੱਡੀ ਮਾਣ ਵਾਲੀ ਗੱਲ ਹੈ ਵੀ ਇੱਕ ਫਸਟ ਵੀਮਨ ਹੋਵੋਗੇ ਤੁਸੀਂ ਇੰਡੀਅਨ ਵਿੱਚੋਂ, ਸਿੱਖ ਕਮਿਊਨਿਟੀ ਵਿੱਚੋਂ। I mean Dalip San was the first Asian American elected to Congress। ਸਾਡੀ ਕਮਿਊਨਿਟੀ ਨੇ ਇੰਨੇ history, we've made so much history and it's time that we have a representation too। ਇੰਨਾ ਚਿਰ ਕਿਉਂ ਲੱਗਿਆ I don't know, but ਇਹ ਮੌਕਾ ਸਾਨੂੰ ਮਿਲਿਆ ਹੈ ਤੇ we're gonna do it। Yes, it's ਜੋ ਸਪੋਰਟ ਮੈਨੂੰ ਇਸ ਮੋਮੈਂਟ ਮਿਲ ਰਹੀ ਆ, ਹੁਣ ਸਾਰੀ ਲੇਬਰ ਦੀ ਸਪੋਰਟ ਮੈਨੂੰ ਮਿਲੀ ਆ, ਪੁਲਿਸ ਆਫਿਸਰ ਦੀ ਵੀ ਸਪੋਰਟ ਮਿਲੀ ਆ, ਫਾਇਰ ਫਾਈਟਰ ਦੀ ਵੀ ਸਪੋਰਟ ਮਿਲੇ ਨੇ, ਨਰਸਿਸ ਦੀ ਹੁਣ ਮੈਨੂੰ ਇੰਡੋਰਸਮੈਂਟ ਕੱਲ੍ਹ ਆਈ ਆ। ਸਾਰੀ ਕਮਿਊਨਿਟੀ ਹੁਣ ਜਿਹੇ ਜੋ ਕਮਿਊਨਿਟੀ ਆ, ਹਿਸਪੈਨਿਕ ਲੋਕ ਨਹੀਂ, ਫਿਲੀਪੀਨੋ, ਉਹ ਮੈਨੂੰ ਦੇਖਦੇ ਨੇ ਕਿ ਇਹ ਸਾਡੀ ਡਾਕਟਰ ਆ। ਇਹੀ ਜੋ ਸੰਡੇ ਆਫਟਰਨੂਨ ਨੂੰ ਸਾਡੀ ਦੇਖਭਾਲ ਕਰਦੀ ਆ, ਇਹਨੂੰ ਹੀ ਅਸੀਂ ਭੇਜਣਾ ਹੈ ਕਾਂਗਰਸ। ਇੰਨੀ ਸਪੋਰਟ ਮਿਲ ਰਹੀ ਹੈ ਮੈਨੂੰ, ਇਹ ਮੌਕਾ ਆਉਣਾ ਨਹੀਂ ਸੀ ਜੇ ਮੈਂ ਡਾਕਟਰ ਨਾ ਹੁੰਦੀ। ਤੁਸੀਂ ਇਸ ਦਾ ਮੁੱਖ ਰੀਜ਼ਨ ਤੁਹਾਡੇ ਮਾਤਾ ਜੀ, ਤੁਹਾਡੇ ਮਦਰ ਤੇ ਜਿਹੜਾ ਤੁਹਾਡਾ ਪੇਸ਼ਾ ਹੈ ਉਸ ਦੇ ਸਦਕਾ ਹੈ। ਅੱਛਾ, ਇਹ ਦੱਸੋ ਵੀ ਜਦੋਂ ਹੁਣ ਤੁਸੀਂ ਇਸ ਪਾਸੇ ਵੱਲ ਜਾ ਰਹੇ ਹੋ, ਤੁਹਾਡਾ ਕਿਹੜੇ ਏਰੀਏ ਦੇ ਵਿੱਚੋਂ ਤੁਸੀਂ ਜਿਹੜੇ ਇਲੈਕਸ਼ਨ ਦੀ ਤਿਆਰੀ ਕਰ ਰਹੇ ਹੋ? ਹੁਣ ਜੋ ਮਤਾ ਪਾਸ ਹੋਈ ਸੀ ਤੇ ਹੁਣ ਜੋ SB 509 ਸੀ, ਟ੍ਰਾਂਸਨੈਸ਼ਨਲ ਰਿਪਰੈਸ਼ਨ, ਬੜੀ ਮਿਹਨਤ ਮੈਂ ਕੀਤੀ ਸੀ ਉਸ ਬਿੱਲ। ਪਰ ਆਪਾਂ ਅਸੀਂ ਹਾਰ ਨਹੀਂ ਮੰਨੀ ਕਿਉਂਕਿ ਮੇਰੀ ਦਾਦੀ ਮਾਂ ਕਹਿੰਦੀ ਹੁੰਦੀ ਸੀ ਜਦ ਇੱਕ ਦਰਵਾਜ਼ਾ ਬੰਦ ਹੁੰਦਾ ਆ 100 ਦਰਵਾਜ਼ੇ ਖੁੱਲ੍ਹਦੇ ਨੇ, ਬਸ ਉਹਦਾ ਨਿਗਾਹ ਮਾਰਨੀ ਚਾਹੁੰਦੀ ਕਿ ਕਿੱਥੋਂ ਖੁੱਲ੍ਹਿਆ ਹੈ। ਜੋ ਇਹ ਸੀਟ ਕਾਂਗਰਸ ਦੀ ਓਪਰਚੁਨਿਟੀ ਮਿਲੀ ਆ, this is a big door of opportunity ਕਿਉਂਕਿ transnational repression is a federal problem। ਜੇ ਅਸੀਂ so ਜੇ ਹੁਣ ਇੱਕ I'm not upset ਕਿਉਂਕਿ ਸਾਡੀ ਜੋ ਅਵੇਅਰਨੈਸ ਬਣੀ ਆ ਇਸ transnational repression ਇਸ ਬਿੱਲ ਕਰਕੇ, ਉਹ ਸਾਨੂੰ ਕਾਂਗਰਸ ਤੱਕ ਲੈ ਕੇ ਜਾਊਗੀ। ਇਹ ਪੋਜ਼ਿਟਿਵਿਟੀ ਹੈ, ਇਟਸ ਬਿਗ ਪੋਜ਼ਿਟਿਵਿਟੀ। ਵੀ ਤੁਸੀਂ ਵੀ ਅਸੀਂ ਨਿਸ਼ਚੈ ਕਰ ਆਪਣੀ
ਜੀਤ Yep. ਕਰੋ। Absolutely. ਅੱਛਾ ਇਹ ਦੱਸੋ ਵੀ ਜਿਹੜੇ ਤੁਹਾਡੇ ਹੁਣ ਤੁਸੀਂ ਦੱਸੇ ਕਾਂਗਰਸਮੈਨ ਦੇ ਲਈ ਜਾ ਰਹੇ ਜੇ ਥੋੜ੍ਹਾ ਜਿਹਾ ਸਾਡੇ ਚੈਨਲ ਖਾਸ ਕਰਕੇ ਪੰਜਾਬੀ ਨੇ ਉਹਨਾਂ ਨੂੰ ਸਮਝਾਉਣਾ ਹੋਵੇ ਵੀ ਐਜ ਏ ਕਾਂਗਰਸਮੈਨ ਐਜ ਏ ਅਸੈਂਬਲੀ ਮੈਂਬਰ ਅਕੋਰਡਿੰਗ ਟੂ ਇੰਡੀਆ ਦੀ ਰਾਜਨੀਤੀ ਮੁਤਾਬਕ ਕੀ ਹੁੰਦਾ ਜੀ? You know, I think every, ਅਸੀਂ ਅਸੈਂਬਲੀ ਮੈਂਬਰ ਨੂੰ ਐਮਐਲਏ ਕਹਿ ਸਕਦੇ ਹਾਂ I think, yeah. ਤੇ ਉਹ ਜਿਹੜੇ ਫੈਡਰਲ ਦੇ ਵਿੱਚ ਤੁਸੀਂ ਇੱਕ ਐਮਪੀ ਦੇ ਤੌਰ ਤੇ ਜਾਓਗੇ ਹੁਣ ਕਾਂਗਰਸਮੈਨ ਤੌਰ ਤੇ? I think so. ਮੈਨੂੰ ਪਤਾ ਨਹੀਂ ਮੈਨੂੰ ਹੁਣ ਮੈਂ ਡਾਕਟਰ ਪੇਸ਼ਾ ਹੈ ਮੈਨੂੰ ਪੋਲਿਟਿਕਸ ਦੀ ਬਹੁਤੀ ਹੈ ਨਹੀਂ ਗੀ but I think so. I think that's the same thing. Yeah. ਵੱਡੀ ਬਹੁਤ ਵੱਡੀ ਉਪਲਬਧੀ ਹੋਏਗੀ ਫਿਰ। Yeah, I mean there's a lot more opportunity ਸਾਡੀ community ਜੇ ਅਸੀਂ ਦੋ ਚਾਰ ਮੇਨ ਜਿਹੜੇ ਤੁਹਾਡੇ ਜਿਸ ਪ੍ਰੋਜੈਕਟ ਦੇ ਉੱਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਐਜ ਏ ਕਾਂਗਰਸਮੈਨ ਸਾਡੇ ਦਰਸ਼ਕਾਂ ਨੂੰ ਦੱਸ ਸਕਦੇ ਹੋ? You know, ਪਹਿਲਾਂ ਤਾਂ first more than anything is making sure ਸਾਡੀ community ਦੀ representation ਬਣੇ ਕੋਈ ਆਵਾਜ਼ ਉਠਾਵੇ ਕਿਉਂਕਿ you know there's a lot of discussions but ਜਦੋਂ ਤੁਸੀਂ ਉਸ discussions ਤੁਹਾਡੀ ਆਵਾਜ਼ ਨਹੀਂ ਹੁੰਦੀ community ਦੀ then you're left off the table. So most importantly is our community deserves representation. So that is I am so proud of my background of being Sikh American, so proud of my heritage. And we deserve to be recognized federally. We deserve to be recognized everywhere. Healthcare de bare vi as well. You know, increased services for healthcare and then affordability. It's a big problem. Sare loki ithe America aande ne, but they can't even afford healthcare. They can't afford food. Especially ਜਦੋਂ ਮੈਂ assembly ਚ ਸੀ ਜੋ ਬਿੱਲ ਖਤਰਨਾਕ ਸੀਗੇ affordability ਦੇ ਮੈਂ ਉਹਨਾਂ support ਨਹੀਂ ਕੀਤੀ ਮੈਂ ਡਟੀ ਰਹੀ ਕਿ no. People need to afford access. Gas prices are high. Grocery prices are high. And as a doctor, je oh banda can't afford the gas to drive to the clinic, main kis onu dawa de sakdi hain jo mere clinic aa hi nahi sakde. Last ਵਿੱਚ ਕੋਈ ਖਾਸ ਮੈਸੇਜ ਹੈ ਕਮਿਊਨਿਟੀ ਨੂੰ ਤੁਸੀਂ ਦੇਣਾ ਚਾਹੋ? Yeah, no, ਇਸ moment ਸਾਨੂੰ ਬਹੁਤ ਬੜਾ moment ਮਿਲਿਆ ਸਾਨੂੰ ਇਹ ਸੀਟ ਹਾਸਲ ਕਰਨ ਲਈ. It's been every day there's more and more momentum. So bus, you know, you can go to drjasmeetbains.com. You can learn more about the race. And jo primary honia is in June. And jo election is next November. So sare jane, if you... I'm Democrat. And California, the Democrats da ghar manaya janda. Yes. Minu puri support vi mili hai. We're going to win this. But, you know, ਸਾਰੇ ਜਾਣੇ make sure you're registered to vote. ਜੇ ਤੁਸੀਂ CA 22 ਚ ਰਹਿੰਦੇ ਹੋ register to vote. Make sure ਤੁਸੀਂ ਉਹ vote ਪਾਉਂਦੇ ਹੋ. Next June is the primary, next November is the general. ਬਹੁਤ ਧੰਨਵਾਦ ਤੇ Thank you so ਸ਼ੁਭਕਾਮਨਾਵਾਂ ਬਹੁਤ ਵਧਾਈਆਂ ਤੁਹਾਨੂੰ. Thank you so much.